बड़ी शदीद किस्म की आंधी भैन भ्रा आई है ठीक है, झक्खड़ ही झक्खड़ चुल्लो चुल्ल लगा भैन भ्रा करने के अल्लाह ताला रहमत ही फर्क है। ओए होए होए इस वजह में रक्षे बचाया नहीं क्योंकि जरा बदल आना बड़ा शदीद हुई है, शदीद तो शदीद तर औज़ बिल्लाहि मिनश शैतानिर रजीम बिस्मिल्लाहिर रहमानिर रहीम लखां ते करोड़ां दुरूद हज़रत मुहम्मद मुस्तफ़ा सल्लल्लाहु अलैहि वसल्लम पर तुनियाल पर मौजी नाज़रीन सो तकरीब पे अपना यूट्यूब चैनल दानी भाई व्लॉग ते मैं दनियाल हलक उम्मीद करना है कि सारे भैन भरा ठीक हो सो खुश हो सो नाल वल हो सो ते जिहड़ी अपनी जिंदगी आ बड़ी अहसन जिहे तरीके नाल गुजार रहे हो। सब तो पहले सो सारे भैन भरा दा बेहद शुक्रिया जिहड़ा कीमती टाइम कढ़ने हो ते माड़ी वीडियो तकने हो अल्लाह पाक सो ताकि खुश रखन आबाद रखन ते अपने जो ईमान च रखन। जितने भी पिंपरा चैनल पर नए हो चैनल की लाइक करो सब्सक्राइब करो ते नाल शेयर भी करी छोड़ो। तो जैसा कि तकने सो आ जड़ा मौसम माशाल्लाह भैनों तो भरा सूरज मावा जड़े ने साढ़े अजकल भौंता पे इतने गुस्से च सूरज मावा कब तक आया सूरज मावा कि 47 डिग्री 48 डिग्री भी खड़ने पे तो टेंपरेचर सुबह सुबह का टाइम है भैनों तो भरा तो इतना शदीद किस्म गर्मी है ना जिंदा कोई हिसाब नहीं तो ओवरऑल जो व्यू है भैनों पर तक ट्रैफिक भी इसलिए हिसाब है नहीं है इतनी ज्यादा कौन है भैनों पर क्योंकि गर्मी हो गई है ज़्यादा तो इस वजह बंदे हम रहने कार कार रेस्ट करने क्योंकि गर्मी दिन ब दिन शदीद तो शदीद तर होनी है कि गर्मी रह सी है बंदा फिर सी है तो फिर भैनों पर सेहत जी खराब हो जाती है सेहत खराब हो जाती है तो फिर बड़ा टेंशन बन जाती है फिर डॉक्टर ने दौड़ी दौड़ी ना तो बुरे ला तो बंके दड़े जो सन भैनों पर दुआ करो कि अल्लाह ताला फलस्तीन की आज़ादी की नेमत नवाजन तो जितने भी सारे फलस्तीन ने भैन भरा जितनी मुश्किल चे अल्लाह पाक उन्होंने मुश्किल आसानियाँ पैदा कर जुले हैं तो भैन भरा अज तकने अज का ब्लाग क्या होना इंट्रस्टिंग जहा क्या होना है अच भैनों भरा जुले से डडियाल तक गया साड़ी अजीम तू अजीम तर हस्ती है एक बिस्मिल्लाह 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 कुदा नबील कोई ना कोई गेम भाई ना मैं जोर सुना जाना पे स्पीड आई तू की क्या जरूरत सी मैं आला भेनो प्रो मारया नहीं पहले पता सा लगना कोई सख्ती आई मारी तो चाचा जरे नाला मारी तो सख्ती 100,000 रुपया मैं 6 महीने हो गए नहीं तकया 6 साल भी होगी बल्कि लक में कठा नहीं तो क्या क्या स्टोरी है क्या कपी मैं भी देने लाया क्या गड्डी बस अच्छी शादी आएगी ना ना गड्डी शादी ना गड्डी शादी ना रोला गमदान पे ही गया ना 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 शादी ना ने क्या गड्डी ने हेलो कदू गड्डी ने तो गड्डी बेचण आए किन आए क्या हुआ गड्डी तैयार होएगी तो बस मेरा हां तो फिर क्या फेस रिवील कर दूं पेनो प्रो मैं इसकी गल दसी है मैं एक काम करना है कि गड्डी अच्छा है तो दो ढोला ले बजाएगी सा बुलाई की सा ढोल मारने पहले गल है मेरा पापा सलामत रखे लाख रुपया चाहिए चाचे आला मारी सख्ती ने गल पे गया अगली गल पूछना मैं जोर सोना जाना बड़ी स्पीड च अगर बंदे इंतजार करने पे गल मामला होने फटाफट खिलाई गांधा मैं नहीं खिलाया चाचे खिलाया दो बंदे गवाए नबील जहा सिर फेरी उड़िया 100,000 रुपया मंगया माड़ा रोंटके खड़े हो गए पदेशी आता है।
गड्डियां ले तकी कि स्पीडा जाने चाचा टप्पी चली ठीक है ला जा उस स्पीडा सा भेनो ब्रो टप्पी दे भी है ठीक हो गया झुलले ना प्लीज सर दस रहे हैं दुकान करो का मेरे बोल अमन शांति अमन शांति अमन शांति है भेनो ब्रो आए से बैंका विच यकीन करो इसी लगा बाहर इतनी गर्मी सी दासा ना दिल करना है एटीएम में खेड़ो क्योंकि पैसे चाहिए से पैसे सरप्राइज दसना पे एक फोन सारे भेनो ब्रो की दसने हैं अगर जरूरी है क्योंकि आज क्या खरीदा है भेनो ब्रो खरीद सा फिर तुम की बासा भेनो ब्रो की नाल ही एसी की जी छी छी हवा हल्ली पी जाना भेनो ब्रो मैं आया कि मजा आई गया पूरे पूरे नोट लिखते और भी नोट लिखते मैं हाँ भेनो ब्रो झूले हैं जिस तरह की दस रहे हैं साड़ी एटीएम मशीन तक की पाकिस्तानी मशीन इसकी आप भेनो ब्रो ये दो मिनट एटीएम में रहे हैं ज्यादा छड़ी हवा मजा आया इतना ठंडा जी कमरा वो दिखे नहीं समझ नहीं चाचा इतने पैसे कटाई दे रहे हैं जरूर खरीदने का क्या करना फलूकनी फलूकनी मिशा का लखा पैना है लखा डेढ़ लखा नहीं टेंकी फुलानी पैन ਜਿਸ ਪੀਟਾ ਨਾ ਜਾਈਦਾ 90000 ਨਾਲ ਪਈ ਰਿਆ ਸੋ ਤੂੰ ਆ ਏਟੀਐਮ ਉਹ 90000 ਨਹੀਂ 9000 ਨਾ ਜਜਾ ਹੁਣ 10000 ਹੋਇਆ ਭੈਣ ਬ੍ਰੋ ਆਇਆ ਠੱਡੀ ਬਾਤ ਤੋਂ ਤੱਤੀ ਵਾ ਵੀ ਤਾਂ ਤਾਂ ਦਿਮਾਗ ਫਿਰ ਗਿਆ ਮੈਂ ਵੀ ਕਨਫਿਊਜ਼ ਹੋ ਗਿਆ 9000 10000 ਨਾਲ ਪਿਆਸ 25 ਲੀਟਰ ਚਾਚਾ ਕੀ ਬਹਲ ਕਰਨਾ ਹੈ ਕਸਮ ਅਸ਼ਰਫ ਨਸੂੜੀ ਨੇ ਮਾੜਾ ਮੀਟਰ ਫਿਰ ਗਿਆ ਮਾੜਾ ਆਪਣਾ ਫਿਰ ਗਿਆ ਮੈਂ ਲੱਖਾਂ ਦਾ ਪੈਟਰੋਲ ਖਾਈ ਗਈ ਬਸ ਮੈਂ ਕਿੰਨਾ ਭੈਣ ਬ੍ਰੋ ਕੋਈ ਦੱਸਾਂ ਵੀ ਭੈਣੋ ਬ੍ਰੋ ਜਾਈਦੇ ਸੀ ਆ ਸਚਾਣੀ ਇੱਥੋਂ ਵਾਪਸ ਜ਼ਮਾਨ ਚੌਕ ਤਾਂ ਅਸਾਂ ਵੀ ਲੱਭੇ ਬਹੁਤ ਹੀ ਸਾਡੇ ਪਿਆਰੇ ਭਰਾ ਰਾਸ਼ਦ ਕੁਮਾਰਾ ਸਾਹਿਬ ਅਸਲਾਮ ਅਲੈਕਮ ਮਾਸ਼ਾ ਸਾਹਿਬ ਵਾਲੇਕੁਮ ਅਸਲਾਮ ਮਾਸ਼ਾ ਜੀ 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 ਸਾਰੀ ਦੁਨੀਆ ਵਿਆਹ ਕਰਨੀ ਪਈ ਹੈ ਨਾ ਮੈਂ ਆਉਣਾ ਪੈ ਨਾ ਤੁਸਾਂ ਇਹੇ ਰਹਾ ਨਹੀਂ ਜਾਤਾ ਤੜਪ ਹੀ ਐਸੀ ਹੈ ਨਾ ਨਹੀਂ ਨਹੀਂ ਸੁਕੇ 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 ਕਈ ਰੋਡਾਂ ਵਿੱਚ ਆਪਾਂ ਖਾਣ ਦੇ ਹਾਂ ਹਾਂ ਹੋਰ ਸੁਣਾਓ ਅੱਲਾਹ ਦਾ ਸ਼ੁਕਰ ਕੁਦਰ ਫਿਰੀ ਰਹੋ ਕੁਥਾ ਕੁਦਰੇ ਹੋਣੇ ਹੋ दुश्मन ਪਾਸੇ ਮੁਕਿਓ ਸੋ ਨਾ ਨਾ ਕੁਝ ਵੀ ਨਹੀਂ ਪਾਸੇ ਨੋ ਕਿੰਨੇ ਉਹਨੇ ਫੋਟ ਕੀ ਵੀਡੀਓ ਨੇ ਉਹਨਾ ਆਖਿਆ ਬਸ ਮੈਂ ਆਖਿਆ ਮੈਂ ਨਹੀਂ ਕਰਸਾ ਹਲਾ ਕਿਉਂਕਿ ਜਿਸ ਕੀ ਜਿਨਾਂ ਦਾ ਕੁੱਤਾ ਬਿੜਿਆ ਉਹਨਾਂ ਕੋਲ ਪੈਸੇ ਕਿੰਦੇ ਨੇ ਅਸਲ ਚ ਉਹਨਾ ਆਪੋ ਹੈ ਵੀਡੀਓ ਉਸ ਤੇ ਕੀ ਆ ਕੁੱਤਾ ਕੋਲ ਨਾ ਕਿਆ ਰੋਲਾ ਆ ਪਤਾ ਕੋਈ ਨਹੀਂ ਕਿ ਤਾਂ ਮਾਰੀ ਘੜਾ ਨਾ ਪਤਾ ਕੋਈ ਨਹੀਂ ਉਸ ਤੋਂ ਬਾਅਦ ਲੋਕਾਂ ਨੂੰ ਮਲਮਾਤ ਦਿੱਤੀ ਜਾਏ ਕਿ ਆਪਣੇ ਬੱਚਿਆਂ ਜਿਹੜੀ ਆ ਤੁਸੀਂ ਹਿਫਾਜ਼ਤ ਕਰੋ ਉਹਨਾਂ ਕੀ ਨਹੀਂ ਕੀਤੀ ਆਪਣੇ ਬੱਚੇ ਦੀ ਹਿਫਾਜ਼ਤ ਲੁਗਾ ਨਾ ਛੋੜੀ ਉਹਨੇ ਜ਼ਰਾ ਹੁਣ ਹੋਸ਼ ਆਇਆ ਨਾ ਤਾਂ ਇਹ ਲੋਕਾਂ ਨੇ ਵੀ ਜਾਂ ਬਾਣੇ ਕਿ ਤੁਸੀਂ ਦੇਖਭਾਲ ਕਰੋ ਨਹੀਂ ਅੱਖਾਂ ਖੁੱਲੀਆਂ ਤਾਂ ਆਣੇ ਲੋਕਾਂ ਨੇ ਵੀ ਖੋਲਣਾ ਹੈ ਜੀ ਹੋਰ ਸੁਣਾਓ ਕਿਆ ਵਜ੍ਹਾ ਕੋਈ ਸਾਡੇ ਕੋਲ ਗੁਸਤਾਖੀ ਹੋਈ ਹੈ ਕਿਆ ਵਜ੍ਹਾ ਮਾਸਟਰ ਜੀ ਕੁਦਰੇ ਨੂੰ ਦਿਸਨੇ ਚਲੋ ਅੱਗੇ ਤਾਂ ਹੋਣੀ ਸੀ ਆ ਖਿਦਮਤ ਹੋਣੀ ਸੀ ਅੱਜ ਕੱਲ ਸਾ ਖਿਦਮਤ ਕਰਨਾ ਛੱਡ ਦਿੱਤੀ ਮੈਂ ਹੁਣ ਕਹਿ ਜਾਵਾਂ ਉੱਥੇ ਤੇ ਨੰਦ ਭਰਾ ਇਹ ਮਾਸਟਰ ਰਾਸ਼ਦ ਸਾਹਿਬ ਵੀ ਲਾਲਚੀ ਕਿਸਮ ਦੇ ਬੰਦੇ ਬਹੁਤ ਲਾਲਚੀ ਖਾਣੇ ਨੇ ਲਾਲਚ ਇਹਨਾਂ ਕੀ ਜਾਇਆ ਨਾ ਭਾਵੇਂ ਲੋਰ ਕਿ ਨਹੀਂ ਜਾਇਆ ਇਹ ਗੱਲ ਹੀ ਹੁਣ ਤਾਂ ਬੰਦਾ ਇਤਨੀ ਗਰਮੀ ਅਸਾਂ ਦਾਵਤ ਹੁਣ ਪਤਾ ਨਹੀਂ ਕੀ ਕਰਨਗੇ ਅਸਾਂ ਦਾਵਤ ਰੱਖਣਗੇ ਆ ਕੁਥੇ ਲੋਰ ਜੁਸੋ ਉਹਦਾ ਖਾਈ ਸੋ ਲਿਫਟ ਦਿਓ ਤਾਂ ਲੱਗੇ ਜਾ ਸਾਂ ਇਹ ਨਹੀਂ ਚਾਹੁੰਦੇ ਭੈਣਾਂ ਭਰਾ ਇਹ ਮੁਲਕ ਨਾ ਜਾਇਆ ਨਾ ਹੋਰ ਕੀ ਵਜ੍ਹਾ ਕੋਈ ਲਿਫਟ ਨਹੀਂ ਦਿੱਤਾ ਕੋਈ ਲਿਫਟ ਕਰਾਈ ਉਡਾ ਕਰੋ ਗਰੀਬਾਂ ਦੀ ਇੱਥੇ ਤਾਂ ਫੇਮ ਪਾ ਲਿਆ ਰਕਸ਼ਾ ਖਰਾਬ ਹੋਇਆ ਔਰ ਰੋਡਾ ਪਰ ਚੱਲਣਾ ਕੋਈ ਨਹੀਂ ਇਹ ਰਕਸ਼ੇ ਕਿਹੜੇ ਕਾਬਲ ਨਹੀਂ ਆਇਆ ਵਾ ਇਹ ਮੈਂ ਤਾਂ ਤੱਕੀ ਤੱਕ ਲਾਇਆ ਆ ਨਹੀਂ ਤੱਕੀ ਤੱਕ ਇਹ ਜਾਂ ਕੇ ਨਾ ਕਰਾ ਗੁਰੂ ਰਾਜ ਸਾਹਿਬ ਇਹ ਜਾਂ ਕੇ ਨਾ ਕਰਾ ਕਰੋ ਹੱਸ ਤਸੋ ਆਪਣੇ ਹੱਥ ਇਹ ਤਾਂ ਕੋਣ ਆ ਰਿਹਾ ਇਹ
ਮੈਂ ਤਾਂ ਕਿਦਾ ਨਖ ਲਾਇਆ ਅੰਦਾਜ਼ਾ ਦਿਲ ਕੇ ਅਰਮਾਨ ਆਸੂ ਮੈਂ ਬੈ ਗਿਆ ਮਾਸ਼ਾ ਜੀ ਹੋਰ ਕੋਣੀ ਕੋ ਗੱਪਸ਼ਾ ਕੋਈ ਜੀ ਨਹੀਂ ਕੋਈ ਸਿਆਖਿਆ ਉਹਨੇ ਕੋਣੀ ਨਾ ਰਸ਼ਾ ਠੀਕ ਆ ਇਨਸ਼ਾਅੱਲਾ ਸੋਨੇ ਪਿੱਛਾ ਜੁਲੇ ਅਸਾਂ ਜੁਲੋਣਾ ਘਰ ਹੈ ਲੈਂਗੇ ਚਾਹੀ ਉਹਨੋਂ ਤਾਂ ਮੈਂ ਪਹੁੰਚਿਆ ਬਸ 2 ਮਿੰਟਾਂ 'ਚ ਮੈਂ ਵੀ ਆਇਆ ਓਕੇ ਪੈਣੋਂ ਤਾਂ ਪਰੋ ਘਰ ਆਇਆ ਸਾਂ ਤਾਂ ਧੁੱਪ ਚੜੀ ਸੀ ਅੰਦਰ ਗਿਆ ਤਾਂ ਮੂਰੀ ਤਾਂ ਬਾਹਰ ਆਇਆ ਤਾਂ ਲਾਲ ਤੱਕ ਉੱਭਰ ਬੜੀ ਸ਼ਦੀਦ ਕਿਸਮ ਦੀ ਆਂਦੀ ਪੈਣੋਂ ਪਰੋ ਆਈ ਹੈ ਦੇਖਿਆ ਚੱਖੜ ਹੀ ਚੱਖੜ ਚੁੱਲੋ ਚੁੱਲ ਲਗਾਵਾ ਪੈਣੋਂ ਤਾਂ ਪਰੋ ਭੈਣੋਂ ਪਰੋ ਆਪਣੇ ਠੀਕ ਹੈ ਪਰ ਮੌਜੂਦ ਹੈ ਯਕੀਨ ਕਰੋ ਇਸਦਾ ਤਫਾਨ ਹਾਲਾਤ ਇਤਨੇ ਸ਼ਦੀਦ ਹੋਏ ਹੋਣਗੇ ਬਿਜਲੀ ਬੜੀ ਸ਼ਦੀਦ ਕਿਸਮ ਦੀ ਚਮਕਣੀ ਹੈ ਇੱਧਰ ਮੌਸਮ ਜੇ ਤੱਕੋ ਤਾਂ ਧੋਮ ਬਾੜੇ ਲਾਤਾਂ ਜਾਇਦਾ ਚਮਕੀ ਚਮਕੀ ਜਾਣਾ ਪਿਆ ਅੱਲਾ ਹੈਰ ਹੀ ਕਰਿਆ ਕਿਆ ਬਣ ਸੀ ਸਾਡੇ ਜਿਹੜੇ ਭਾਂਡੇ ਟੀਂਡੇ ਠੀਏ ਨੇ ਮਿਸ਼ਕਾ ਉੱਠ ਸੁਣ ਚਾਚਾ ਅੱਜ ਠੀਕ ਜਿਹੜੇ ਭਾਂਡੇ ਉੱਠ ਸੁਣ ਜਿਸ ਤਰੀਕੇ ਨਾਲ ਗੱਜਣਾ ਪੈਣਾ ਇਹ ਉੱਠ ਸੁਣ ਅੱਜ ਫਿਰ ਉੱਠ ਸੁਣ ਜੇ ਟੀਂਡੇ ਡੱਬੇ ਸਾਰੇ ਕੁਝ ਬੰਦ ਹੋਈ ਸਦੀਦ ਬਿਜਲੀ ਚਮਕੀ ਫਾਈਨਲੀ ਭੈਣੋਂ ਤਾਂ ਭਰਾਓ ਫਿਰ ਆਖਿਰਕਾਰ ਅੱਲਾ ਦੀ ਰਹਿਮਤ ਜਿਹੜੀ ਆ ਉਹ ਨਾਜ਼ਲ ਹੋ ਹੀ ਚੁੱਕੀ ਆ ਯਕੀਨ ਕਰੋ ਭੈਣੋਂ ਤਾਂ ਭਰਾਓ ਇਹ ਜਿਹੜੀਆਂ ਕੜੀਆਂ ਪੈਣੀਆਂ ਪਈਆਂ ਨਾ ਇਤਨੀਆਂ ਮਜ਼ੇ ਨਹੀਂ ਆਈਆਂ ਨਾ ਜਿਸ ਨੂੰ ਕੋਈ ਸਾਫ਼ ਨਹੀਂ ਕੀਤਾ ਜਾਣਾ ਲੱਗਣਾ ਅਗਲਿਆ 2 ਮਿੰਟਾਂ ਵਿੱਚ ਤੁਹਾਨੂੰ ਦੱਸਣਾ ਪਿਆ ਸੀ ਇਸ ਵਜ੍ਹਾ ਨਾਲ ਭੈਣੋਂ ਤੋਂ ਬਦਲ ਸ਼ਦੀਦ ਤੋਂ ਸ਼ਦੀਦ ਤਾਰ ਹੋਣਾ ਪਿਆ ਭੈਣ ਆ ਭੈਣੋਂ ਤਾਂ ਭਰਾਓ ਮਜ਼ਾ ਆਈ ਗਿਆ ਇਸ ਬਾਰਿਸ਼ਾਂ ਦੇ ਮੌਸਮ ਵਿੱਚ ਮੈਂ ਆਉਣਾ ਇੰਜੋਏਮੈਂਟ ਕਰਾਂ ਨਾ ਮਜ਼ਾ ਵਾਹ ਯਕੀਨ ਕਰੋ ਐ ਤੱਕਿਆ ਨੇ ਠੰਡੇ ਠੰਡੇ ਆ ਮੈਂ ਆਉਣਾ ਕਿ ਭੈਣੋਂ ਭਰਾਓ ਨਹਾਉਣੇ ਨਹੀਂ ਜ਼ਰੂਰਤ ਵੀ ਪਾਉਣੀ ਹੈ ਇਸ ਵਜ੍ਹਾ ਨਾਲ ਕਿ ਬਾਰਿਸ਼ ਜੁਟੀ ਹੋਈ ਹੈ ਤਾਂ ਮਜ਼ੇ ਨਾਲ ਆ ਤੱਕ ਹਰ ਤਰ੍ਹਾਂ ਮੌਸਮ ਹੋ ਗਿਆ ਭੈਣੋਂ ਭਰਾਓ ਮੈਂ ਆਉਣਾ ਕਿ ਤੂਫਾਨੀ ਬਾਰਿਸ਼ ਆਈ ਸੀ ਜਿਸ ਤਰੀਕੇ ਲਗਾ ਨਾ ਜੁੱਟ ਪਿਆ ਤਾਂ ਫਿਰ ਤਾਂ ਪਾਉਣ ਲੰਮਾ ਕੰਮਾ ਹੋਇਆ ਭੈਣੋਂ ਮੈਂ ਆਉਣਾ ਕਿ ਮਜ਼ਾ ਆ ਗਿਆ ਭੈਣੋਂ ਭਰਾਓ ਯਕੀਨ ਕਰੋ ਬਾਹਰ ਖਲਤਾ ਵਾਲੇ ਕੱਪੜੇ ਛੱਪੜੇ ਸੇੜੀ ਦੇ ਅੰਦਰ ਜਾ ਸਾਣੇ ਨਾ ਨਾ ਕਿਉਂ ਮੰਝ ਬੜੇ ਬਟੇਰੇ ਪਾਣੇ ਹੋਣ ਸੇ ਮੰਝ ਜਾ ਥੋੜ੍ਹੀ ਸਿੱਝੀ ਜਾ ਉਸਕੇ ਅੰਦਰ ਨਾ ਬਣਿਆ ਬਾਰਿਸ਼ ਹੋਣੀ ਵੀ ਕਿਉਂਕਿ ਟਾਕੂ ਪਈ ਜਾ ਸੀ ਉਹ ਸਾਵਾ ਮਿਗੀ ਵੀ ਤਾਂ ਬਾਹਰ ਪੈਣਾ ਪਈ ਸੀ ਕਿਉਂਕਿ ਸੇੜੀ ਦੇ ਕੱਪੜੇ ਜਾਂ 'ਚ ਮਿਗੀ ਵੀ ਟਾਕੂ ਨਾਲ ਪਈ ਜਾ ਪੈਣਾ ਤੋਂ ਅੱਗੇ ਟਾਕੂ ਪਿਆ ਵਾ ਅਤੇ ਜਿਹੜਾ ਲੱਗਣਾ ਆ ਉਹ ਵੀ ਟਾਕੂ ਪਈ ਜਾ ਸੀ ਹਰ ਤਰਫ ਪੈਣਾ ਪੂਰਾ ਹੈ ਆਏ ਮੌਸਮ ਰੰਗੀਲੇ ਅਤੇ ਸੁਖਾਨੇ ਜੀਆ ਨਹੀਂ ਮਾਨੇ ਪੈਣਾ ਤੋਂ ਪਰੋ ਮੈਂ ਆਉਣਾ ਕਿਆ ਕਰਨੇ ਮਜ਼ਾ ਆਈ ਗਿਆ ਮਜ਼ਾ ਇੰਜੋਏ ਇਹ ਜਿਹੜਾ ਤੂਫਾਨ ਦੱਸਿਆ ਉਹਨੇ ਨਾ ਅੱਜ ਜਿਸ ਤਰੀਕੇ ਨਾਲ ਭੈਣੋਂ ਭਰਾਓ ਗੱਜੀ ਰਿਹਾ ਨਾ ਗੱਜੀ ਰਿਹਾ ਜੇਕਰ ਇਸ ਤਰੀਕੇ ਨਾਲ ਲੈਣ ਭੈਣੋਂ ਭਰਾਓ ਤਾਂ ਤਬਾਹੀਆਂ ਲਾ ਸੀ ਬੜਾ ਨੁਕਸਾਨ ਕਰ ਸੀ ਚਾਚਾ ਉਹਨੇ ਕਿਹਾ ਬੜਾ ਨੁਕਸਾਨ ਹੋਇਆ ਮਾਣਾ ਮੈਂ ਪੁੱਛਿਆ ਕਿਆ ਹੋਇਆ ਹੈ ਮਾੜੇ ਛੱਪੜਾਂ ਦੀ ਸੜ ਉੱਡ ਰਹੀ ਹੈ ਮੈਂ ਇਤਨਾ ਬੜਾ ਨੁਕਸਾਨ ਨਹੀਂ ਹੋਇਆ ਇਤਨਾ ਨੁਕਸਾਨ ਨਹੀਂ ਹੈ ਲੱਗਣਾ ਭੈਣੋਂ ਭਰਾਓ ਸਿੱਝੀ ਗਿਆ ਮੈਂ ਪੂਰਾ ਸਿੱਝੀ ਗਿਆ ਭੈਣੋਂ ਭਰਾਓ ਐਂ ਸੋਹਣਾ ਜਿਹਾ ਮੌਸਮ ਹੋ ਗਿਆ ਭੈਣੋਂ ਭਰਾਓ ਹੈ ਸ਼ਦੀਦ ਬਾਰਿਸ਼ ਆਏ ਮੌਸਮ ਰੰਗੀਲੇ ਸੁਹਾਨੇ ਜੀਆ ਨਹੀਂ ਮਾਨੋ ਇੱਧਰੋਂ ਤਾਂ ਸਮਝ ਕਿਉਂ ਲੱਗਣੀ ਹੈ ਇੱਧਰ ਜਿਹੜੀ ਆ ਭੈਣੋਂ ਭਰਾਓ ਸਮਝ ਲੱਗਣੀ ਹੈ ਬਦਲ ਜੁਟਿਆ ਵਾ ਸਹੀ ਸ਼ਦੀਦ ਕਿਸਮ ਜੁਲਿਆਂ ਦਾ ਭੈਣੋਂ ਭਰਾਓ ਮਜ਼ੀਦ ਸੁਣੀ ਦੱਸ ਭੈਣੋਂ ਭਰਾਓ ਇਸ ਕੰਮ ਸਹੀ ਜੁਟੀ ਆ ਇਸ ਵਜ੍ਹਾ ਮੈਂ ਰਕਸ਼ੇ ਵਿੱਚ ਆਇਆ ਸੀਗਾ ਕਿਉਂਕਿ ਜਿਹੜਾ ਬਦਲ ਆਉਣਾ ਬੜਾ ਸ਼ਦੀਦ ਹੋਈ ਹੈ ਸ਼ਦੀਦ ਤੋਂ ਸ਼ਦੀਦ ਤਰ ਇਹ ਤਾਂ ਕੀ ਮੈਂ ਕਿ ਭੈਣੋਂ ਤਾਂ ਭਰਾਓ ਮਜ਼ਾ ਆਈ ਗਿਆ ਮੌਸਮ ਸਹੀ ਸੋਹਣਾ ਸੁਹਾਣਾ ਕਰੀ ਚਲਿਆ ਰਿਕਸ਼ਾ ਵੀ ਬਰੂ ਸਿੱਝੀ ਗਿਆ ਚਲੋ ਇਸ ਭਾਣੇ ਧੋਣ ਦਾ ਗਿਆ ਬਾਰਿਸ਼ ਭੈਣੋਂ ਭਰਾਓ ਇੰਜੋਏ ਕਰਨੀ ਆ ਵੀਡੀਓ ਨਾ ਇੱਥੇ ਹੀ ਕਰਨੀ ਆ ਐਂਡ ਅਗਰ ਕਿਸੇ ਕਿਸਮ ਦੀ ਕੋਈ ਗਲਤੀ ਗੁਸਤਾਹੀ ਹੋਈ ਹੈ ਤਾਂ ਮਾਫੀ ਦੇ ਸੋ ਮਿਲ ਸਾਂ ਇੱਕ ਨਵੀਂ ਵੀਡੀਓ ਵਿੱਚ ਕਿਉਂਕਿ ਵੀਡੀਓ ਕਾਫੀ ਲੰਮੀ ਹੋਈ ਹੈ ਮਿਲ ਸਾਂ ਇੱਕ ਨਵੀਂ ਵੀਡੀਓ ਵਿੱਚ ਅੱਲਾ ਸੋਹਣੇ ਨੇ ਵਾਲਾ